मैं थोड़ा हरजाप तो हरेक मंडे 7 बजे तुसीं तो मैं आपस में गल्लां करांगे साडी कम्यूनिटी दियां, साडे बच्चों दियां, साडे बाहर रहिंदे NRIयां दियां, साडे देश दियां, तो जो अजकल दे इशू है सानू अफेक्ट करदे उन्हां दियां। So let's talk with Harjap। शो के अखीरले सैगमेंट में स्वागत है सारिਆਂ ਨੂੰ ਤੇ ਗੱਲਾਂ ਹੁੰਦੀਆਂ ਵਿਆਹਾਂ ਦੀਆਂ। ਪਿਛਲੇ ਹਫਤੇ ਤੁਹਾਨੂੰ ਪਤਾ ਕਿ ਅਸੀਂ ਕੁੜੀਆਂ ਦੇ ਵਿਊ ਲਏ ਸੀ, ਅੱਜ ਅਸੀਂ ਮੁੰਡਿਆਂ ਦੇ ਵਿਊ ਲੈਣੇ ਆ। ਤੇ ਹਰਦੀਪ ਮੈਨੂੰ ਇੱਕ ਗੱਲ ਦੱਸ ਰਾਈਟ ਕਿ ਹੁਣ ਤੂੰ ਹੀ ਗੱਲ ਨੂੰ ਕੱਲ ਨੂੰ ਵਿਆਹ ਕਰਨਾ, ਕੁੜੀ ਦੇਖਣੀ ਆ, क्या एक देखने ਵਿੱਚ ਸਾਰੀਆਂ ਗੱਲਾਂ ਹੋ ਜਾਂਦੀਆਂ ਜਿੱਦਾਂ if I say right I want to see the girl for half an hour or an hour, right? Can you in that half an hour tell that whether she's the right one for you or not? No? No, you can't. पर आजकल तो नवा ही दौर चल रहा है कहंदे you get introduced to a girl like मापे कह रही कहंदे हां जी भी 2-3 महीने देख लो कि ਤੁਹਾਡੀ ਨਿਭਦੀ ਬਾਅਦ ਚ ਸਾਨੂੰ ਦੱਸ ਦਿਓ ਵਿਆਹ ਕਰਾਉਣਾ ਜਾਂ ਨਹੀਂ। ਇਹ ਕੋਈ ਨਵਾਂ ਰਿਵਾਜ ਚੱਲ ਪਿਆ ਹੈ? ਨਹੀਂ, ਇਹ ਨਵਾਂ ਰਿਵਾਜ ਕੀ ਚੱਲਿਆ ਕਿ ਪਹਿਲਾਂ ਇੱਕ ਵਾਰੀ ਤੁਸੀਂ ਮੁੰਡਾ ਕੁੜੀ ਦੇਖ ਲਓ, ਬਾਅਦ ਤੁਸੀਂ ਕੋਈ ਗੱਲ ਨਹੀਂ 6 ਮਹੀਨੇ ਤੁਸੀਂ ਫਿਰ ਫੁਰ ਲਓ। ਜੇ ਹੁਣ ਮੁੰਡਾ ਫਿਰ ਕੇ 6 ਮਹੀਨੇ ਬਾਅਦ ਚ ਕਹਿ ਰਹੇ ਕਿ ਮੈਂ ਤਾਂ ਜੀ ਇਹਨੂੰ ਲਾਈਕ ਨਹੀਂ ਕਰਦਾ ਜਾਂ ਮਾੜੀ ਜਿੱਦਾਂ ਫਿਰ ਉਹ ਇਸ ਵੈਰੀ ਬਿਗ ਰਿਸਕ ਹੈ ਨਾ। ਇਸ ਉਹ ਤਾਂ ਮਾਪੇ ਨੂੰ ਸੋਚਣਾ ਚਾਹੀਦਾ, ਕੁੜੀ ਮੁੰਡੇ ਨੂੰ ਸੋਚਣਾ ਚਾਹੀਦਾ। ਤੇ ਅੱਜ ਹੀ ਵੈਸੇ ਜੇ ਨਾ 2-3 ਮਹੀਨੇ ਮੈਂ ਫਿਰਦਾ ਜਾਂ ਫਿਰਦੀ ਇਹਦੇ ਨਾਲ ਬਾਅਦ ਸਾਡੀ ਨਹੀਂ ਪੌਕਦੀ ਫਾਕੇ ਨੂੰ ਤਾਂ ਪਤਾ ਹੀ ਹੈ ਫਿਰ ਨਾ ਫਿਰੀ ਸੀਗੀ। ਦੇਖ ਗੱਲ ਇਹ ਆ ਕਿ ਜਦੋਂ ਸਾਡੇ ਮੰਮੀ ਡੈਡੀਆਂ ਨੇ ਵਿਆਹ ਕੀਤਾ ਅਸੀਂ ਤਾਂ ਫਿਰੇ ਨਹੀਂ ਇੱਕ ਦੂਜੇ ਨਾਲ, ਉਹ ਤਾਂ ਫਿਰੇ ਨਹੀਂ। You just got introduced and that's it? Introduced meant 5 ਸੀ ਕਿ 10 ਕੁੜੀਆਂ ਤੈਨੂੰ ਪਸੰਦ ਹੈ ਜਾਂ ਨਹੀਂ ਹੈ, right? And if someone even now that said ਕਿ ਜੀ ਅਸੀਂ ਤੁਹਾਡੀ ਡਾਟਰ ਨਾਲ ਫਿਰਨਾ ਆ, ਕਿੰਨੀ ਬੜੀ ਗੱਲ ਆ। ਪਹਿਲਾਂ ਜਿਗਰਾ ਉਹਦਾ ਕਾਫੀ ਹੋ ਗਿਆ ਕਿ ਜੀ ਮੈਂ ਤੁਹਾਡੀ ਲੜਕੀ ਨੂੰ ਲੈ ਕੇ ਬਾਹਰ ਲੈ ਕੇ ਜਾਣਾ 6 ਮਹੀਨੇ ਪਹਿਲਾਂ ਦੇਖਣਾ ਕਿਸੇ ਮਹੀਨੇ ਬਾਅਦ ਦੱਸੂਗੇ ਵੀ ਬਾਅਦ ਤੁਹਾਨੂੰ ਦੱਸੂਗਾ ਕਿ ਮੇਰੇ ਸੈੱਟ ਆਈ ਜਾਂ ਨਹੀਂ, ਮੈਂ ਕਿਦਾਂ। ਇਹ 6 ਮਹੀਨੇ ਤੁਸੀਂ ਕੀ ਭਾਲਦੇ ਹੁੰਦੇ? What are you trying to find in that 6 months? People really think we're trying to find a life companion, life partner. ਪਰ ਇਦਾਂ ਨਹੀਂ ਗੱਲ ਬਣਦੀ ਹੁੰਦੀ। ਜੇ ਤੁਹਾਡੀ ਹੁਣ ਨਾ 6 ਮਹੀਨੇ ਚ ਪੁੱਗੀ ਤੇ ਨਾ ਫੇ ਕੁੜੀ ਕਿਤੇ ਜਾਣ ਚੋਗੀ ਰਹਿੰਦੀ ਹੈ ਤੇ ਨਾ ਮੁੰਡਾ ਤਾਂ ਚਲੋ ਇੰਡੀਆ ਚੱਲ ਜੂ ਤੇ ਕੁੜੀ ਨੂੰ ਵੀ ਇੰਡੀਆ ਜਾਣਾ ਪਊ। ਬਸ ਇੱਥੇ ਦਾ ਫੇ ਗੱਲ ਆ। So that's quite a big risk. It is a big risk. So that's an unreasonable demand ਹੈ ਨਾ। ਜ਼ਿਆਦਾ ਮੁੰਡੇ ਹੀ ਕਰਦੇ ਡਿਮਾਂਡ ਮੈਂ ਦੇਖਿਆ। ਇਹ ਤਾਂ ਸਾਲ 2 ਸਾਲ ਹੀ ਹੋਇਆ ਨਾ ਰਾਜ ਇਹ ਜਿਹਾ ਇਹ ਚੱਲਿਆ। ਪਹਿਲਾਂ ਚਲੋ ਜੀ ਹਾਂਜੀ ਕੁੜੀ ਤੈਨੂੰ ਦਿਖਾ ਲੈਣੀ ਆ ਪੌਗਦਾ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। Yeah, the key is girls not to give the boys a sample, as I like to call it. Don't take the gamble, don't give the sample. ਸਿੱਧਾ ਜਿਹਾ ਸਾਫ ਆ ਕਿ ਉਹਦੇ ਚ ਇਹ ਆ ਕਿ to keep him waiting, yeah, like I said, treat him mean, keep him keen. Yeah, it does work, trust me. They all try and pretend to try and talk you around. It's a big risk, mate. It's a really big risk. ਮੁੰਡੇ ਦਾ ਤਾਂ ਕੀ ਜਾਂਦਾ, ਕੱਖ ਵੀ ਨਹੀਂ ਆਣਾ ਮੁੰਡੇ ਦਾ ਜਾਣਾ, ਪਰ ਜਿਹੜਾ ਕੁੜੀ ਵਾਲਾ ਉਹ ਤਾਂ ਰਿਸਕ ਜ਼ਰੂਰ ਲੈਂਦਾ। I don't think it's a real risk, but a lot of people agree for that, don't they? They do. Even the girls do nowadays. But the thing is, ਅੱਜ ਕੱਲ ਪਤਾ ਕਾਤੇ ਮਾਪੇ ਕਹਿੰਦੇ ਹਾਂਜੀ ਬਈ ਕਈ ਵਿਆਹ ਨਹੀਂ ਕਿ ਡਿਵੋਰਸ ਛੇਤੀ ਹੋ ਜਾਂਦੇ, ਕਹਿੰਦੇ ਹਾਂਜੀ ਬਈ ਤੁਸੀਂ ਕੁੜੀ ਨਾਲ ਰਹਿ ਲਓ ਦੇਖ ਲਓ ਕਿੰਨਾ ਲੱਗਦਾ ਆ। ਤੇ ਉਸ ਮਾਪੇ ਸੋਚਦੇ ਹਾਂਜੀ ਵੀ ਬਾਅਦ ਚ ਜਾਂਦੀ ਚੱਲ ਸੁਖੀ ਰਹੋਗੇ ਸੁਖੀ ਬਸੋਗੇ, ਪਰ ਨਹੀਂ ਹੁੰਦਾ। ਕਈ ਵਾਰੀ ਫਿਰ ਕੇ ਵੀ ਬਾਅਦ ਚ ਵਿਆਹ ਤੋਂ ਬਾਅਦ ਫਿਰ ਵੀ ਨਹੀਂ ਬਣਦੀ, ਖਰਾਬ ਹੋ ਜਾਂਦਾ, ਨਹੀਂ ਬਣਦਾ, ਤੇ ਫਿਰ ਕੀ ਕਰੋਗੇ? ਇਹ ਨਾਲ ਤਾਂ ਇਹੀ ਠੀਕ ਆ ਕੁੜੀ ਇੱਕ ਦੂਜੇ ਨੂੰ, ਮੁੰਡਾ ਆਪੇ ਹੀ ਕੁੜੀ ਲੱਭੇ, ਕੁੜੀ ਆਪੇ ਹੀ ਮੁੰਡਾ ਲੱਭੇ। ਤਾਂ ਮਾਪੇ ਨੂੰ ਆਪੇ ਹੀ ਸੋਚਣਾ ਚਾਹੀਦਾ ਵੀ ਹਾਂਜੀ ਵੀ ਇਹਨਾਂ ਨੇ ਲੱਭਿਆ, ਇਹਨਾਂ ਦੀ ਜ਼ਿੰਦਗੀ ਆ, ਕੁੜੀ ਤੁਹਾਡੀ ਇੱਜ਼ਤ ਕਰਦੀ ਆ, ਤਾਂ ਤੁਹਾਨੂੰ ਬਸ ਇਹ ਤੋਂ ਵੱਧ ਕੁਛ ਨਹੀਂ ਚਾਹੀਦਾ। ਅੱਛਾ, ਇੱਕ ਹੋਰ ਚੀਜ਼ ਆ which I discussed last week and I got the girls views on it and I want the boys views on it now, right? that ਜਦੋਂ ਤੁਸੀਂ roughly 18 ਸਾਲ ਤੋਂ ਲੈ ਕੇ 23 ਸਾਲਾਂ ਤੱਕ ਹੁੰਦੇ ਆ and you at university when it's your prime, ਜਦੋਂ ਤੁਸੀਂ ਫਿਟ ਹੁੰਦੇ ਆ ਯਾਨੀ ਸ਼ੇਪਾ ਸ਼ੂਪਾ ਕਰਦੇ ਆ ਕਰਨਾ ਡੋਲੇ ਬਣਾਇਆ ਸਿਹਤ ਬਣੀ ਹੋਆ, ਤੇ ਜੋ ਤੁਹਾਡਾ ਕੁੜੀਆਂ ਵੱਲ ਦੇਖਣ ਨੂੰ ਵੀ ਚਿੱਤ ਕਰਦਾ ਤਾਂ ਉਹਨਾਂ ਦਾ ਵੀ ਚਿੱਤ ਕਰਦਾ ਕਿ ਤੁਹਾਡੇ ਵੱਲ ਦੇਖੀਏ, ਤਦ ਮੰਮੀਆਂ ਤੇ ਡੈਡੀ ਪ੍ਰੈਸ਼ਰ ਹੀ ਪਾਉਂਦੇ ਆ ਪੁੱਤ ਕੁੜੀ ਨਾਲ ਨਹੀਂ ਗੱਲ ਕਰਨੀ ਕਿਸੇ ਨਾਲ, ਹੈ ਨਾ, ਬਾਹਰ ਨਹੀਂ ਜਾਣਾ, ਕੁੜੀ ਨਾਲ ਨਹੀਂ ਫਿਰਨਾ, ਜੇ ਤੇਰਾ ਵਿਆਹ ਨੂੰ ਚਿੱਤ ਕਰਦਾ ਸਾਨੂੰ ਦੱਸ ਦੇਈ, ਪਰ ਤੂੰ ਕੁੜੀ ਨਾਲ ਨਹੀਂ ਕਰਨਾ। When you get to about 25 and then you say to your mum ਚਲੋ ਹੁਣ ਮੇਰਾ ਵਿਆਹ ਕਰੋ, ਤਾਂ ਫਿਰ ਕੁੜੀ ਨਹੀਂ ਲੱਭਦੀ, ਤੇ ਫਿਰ ਕਹਿੰਦੇ ਤੈਨੂੰ ਯੂਨੀਵਰਸਿਟੀ ਨਹੀਂ ਲੱਭੀ ਕੋਈ, ਤੂੰ ਕਰਦਾ ਕੀ ਰਿਹਾ, ਫਿਰ ਤੂੰ ਪੜ੍ਹ ਕੇ ਹੀ ਆ ਗਿਆ, ਤੂੰ ਪੜ੍ਹ ਕੇ ਹੀ ਆ ਗਿਆ, ਬਾਕੀ ਤਾਂ ਸਾਰੇ ਕੁੜੀਆਂ ਲੱਭੀਆਂ। ਡੂ ਯੂ ਥਿੰਕ ਦੈਟ ਜੇ ਯੂਨੀਵਰਸਿਟੀ ਮੁੰਡਾ ਕੁੜੀ ਗਏ ਹੋਣ ਤਾਂ ਉਹਨਾਂ ਦੀ ਗੱਲ ਬਣਦੀ ਹੋਵੇ
then they should try and sort it out there. Definitely. Yeah. ਜ਼ਰੂਰ ਕਰਨਾ ਚਾਹੀਦਾ ਹੈ. They shouldn't really. No, you shouldn't. Because at the end of the day, it's the same parents who are going to Exactly. say, sorry mate, you should have found yourself one at uni. ਜਦੋਂ ਐਂਡ ਤੇ ਫਿਰ ਕੁੜੀ ਲੱਭਦੀ ਨਹੀਂ, ਉਹਨਾਂ ਦੇ ਕੁੜੀ ਬਾਅਦ- 35-36 ਸਾਲਾਂ ਦੀ ਹੋ ਜਾਂਦੀ, ਉਹਨੂੰ ਮੁੰਡਾ ਨਹੀਂ ਲੱਭਦਾ, you know what you gonna do? ਹਾਂ ਫਿਰ ਕਾਕਾ ਆ ਮਿਲਦਾ ਇੱਕ। Exactly. ਵੀ ਇੱਥੇ ਹੀ ਤੇਰਾ ਹੁਣ ਆਹੀ ਆਖਰ ਆ, ਵੀ ਇੱਥੇ ਕਰਾ ਲਾ, ਨਹੀਂ ਤਾਂ ਆਪਾਂ ਵੀ ਇੰਡੀਆ ਜਾ ਕੇ ਧੋਖਾ Then ਖਾਣਾ it's a bit unfair, isn't it? Really? It is unfair. So ਜੇ ਅੱਜ ਕੱਲ ਦੀ ਕੁੜੀ ਮੁੰਡੇ ਯੂਨੀਵਰਸਿਟੀ 'ਚ ਪਾਰਟਨਰ ਲੱਭ ਲੈਂਦੇ ਆ ਤੇ I'm not saying ਕਿ go out and you know ਸਾਰਾ ਕੁਝ ਤੁਸੀਂ ਕਰ ਲਓ, ਮੈਂ ਕਹਿੰਦਾ like I said sample bit remember that but remember that ਜੇ if I like someone or if I like a girl likes me then ਫਿਰ ਮੈਂ ਘਰ ਲਿਆ ਕੇ ਮੰਮੀ ਉਹਨੂੰ ਕਹਿੰਦਾ ਤੂੰ ਆਪਣੀ ਮੰਮੀ ਡੈਡੀ ਨਾਲ ਗੱਲ ਕਰ, ਮੈਂ ਆਪਣੇ ਮੰਮੀ ਡੈਡੀ ਨਾਲ ਗੱਲ ਕਰਦਾ। But do you think there's too much changing of partners, or do you think boys and girls at university are serious? Do they know what marriage is going to end up in? Do they know the troubles that they're going to have later on in life? Yeah, Because nowadays they do. Yeah, living in student halls in uni is one thing, right? Or living with 3 girls at uni is another thing, right? But finding your life partner is and then living with a set of parents, It is. right, is a totally different thing. It is. And do you think that they realise that this is big responsibility? I think they do and they don't. ਉਹ ਸੋਚਣੀ ਫਿਰ ਉਹੀ ਹੁੰਦੀ ਆ ਵੀ ਮੈਂ ਹੁਣ ਯੂਨੀਵਰਸਿਟੀ ਆ, ਮਾਪੇ ਤਾਂ ਤਾਂ ਆਜ਼ਾਦ ਆ। it's the first opportunity you get to move away from home. Yeah. Home. It's like jail ਚੋਂ ਬੰਦਾ ਮਰਜ਼ੀ ਛੁੱਟਦਾ। ਕਰਾਂ। It's like jail ਚੋਂ ਬੰਦਾ ਛੁੱਟਦਾ। It's like, let me try everything. Then you try everything, ਪਰ ਕਈ ਵਾਰੀ ਗੱਲ ਬਣ ਜਾਂਦੀ ਆ, ਪਰ ਜੇ ਤੁਹਾਡੀ ਗੱਲ A lot of ਬਣਦੀ ਆ- successful wish they happen at. Yeah. And the ਮਾਪੇ shouldn't really think that. But they do. ਜੇ ਤੁਸੀਂ ਯੂਨੀਵਰਸਿਟੀ ਕੁੜੀ ਲੱਭਦੇ ਤਾਂ ਹਾਂਜੀ ਵੀ ਆ ਫਲਾਨੀ ਕੁੜੀ ਲੱਭੀ ਹੈ, ਨਹੀਂ ਬਈ ਤੇਰਾ ਇੱਥੇ ਨਹੀਂ ਵਿਆਹ ਸੀ ਕਰਾਉਣਾ, ਤੇਰਾ ਇੱਥੇ ਨਹੀਂ ਵਿਆਹ ਕਰਨਾ। ਨਹੀਂ ਜਿੱਥੇ ਅਸੀਂ ਕਹਿੰਦੇ ਉੱਥੇ ਹੀ ਕਰਨਾ ਉੱਥੇ ਕਰਨਾ। ਇਹ ਤਾਂ ਤੁਹਾਡੇ ਘਰ ਪੁਆੜੇ ਪੈਣੇ ਪੈਣੇ ਆ, Yeah. ਉਹਦੇ ਚ ਤਾਂ ਮਰਜ਼ੀ ਦੇਖ ਤਾਂ ਲਓ। ਮਾਪੇ ਨੂੰ ਥੋੜਾ ਸਮਝਣਾ ਚਾਹੀਦਾ that I think that ਕਿ ਜੇ ਮੁੰਡੇ ਕੁੜੀ ਆਪਸ ਵਿੱਚ ਗੱਲ ਕਰਦੇ ਆ ਤਾਂ ਲੱਭਦੇ ਇੱਕ ਦੂਜੇ ਨੂੰ, it's not really a bad thing. It's not. It's not bad. I mean, no munde kudi are that bevkoof out there to go into a real bad thing. Exactly. You know, like there was an odd case there where he might have got his girlfriend pregnant and then had to marry her. Otherwise the brothers were going to beat him up. The odd case, But I think boys and girls are a lot careful nowadays. Yeah. and everything, aren't I think boys and girls now when they get into a relationship university ਵਿੱਚ ਵੀ ਉਹਨਾਂ ਨੂੰ ਉਹ ਗਾਹ ਸੋਚਦੇ ਆ, ਹਾਂਜੀ ਵੀ ਮੈਂ ਕਿਹਾ ਵਿਆਹ ਵੀ ਕਰਾਉਣਾ। ਇੰਨੇ ਲਾਪਰਵਾਹ ਨਹੀਂ ਜਿੰਨੇ ਅਸੀਂ ਸੋਚਦੇ ਹਾਂ। Yeah. They're not that careless, are they? They're not. And children ਪਤਾ mature ਹੁੰਦਾ quickly ਇੱਥੇ। ਉਹਨਾਂ ਨੂੰ ਪਤਾ ਹੁੰਦਾ especially ਔਰ ਸੇ ਮੁੰਡਿਆਂ ਨੂੰ ਜ਼ਿਆਦਾ ਪਤਾ ਹੁੰਦਾ, ਪਤਾ ਕਰਕੇ ਜੇ even if you out of town or you at home, ਉਹਨਾਂ ਨੂੰ ਪਤਾ ਵੀ ਸਾਰੀ ਜ਼ਿੰਦਗੀ ਤਾਂ ਮੇਰੀ ਐਸੀ ਟੌਨ ਚ ਨਿਕਲਣੀ ਆ, ਹੁਣ ਮੈਂ ਜਾ ਕੇ ਵਿਆਹ ਕਰਾ ਲਿਆ, ਘਰ ਵਾਲੀ ਇੱਥੇ ਲੈ ਆਇਆ ਤੇ ਅਗਲੀ ਮੈਨੂੰ ਹੋਰ ਕੋਈ ਰੋਡ ਤੇ ਮਿਲ ਗਈ 10 ਸਾਲਾਂ ਬਾਅਦ ਚ, ਮੈਂ ਜਾਂਦਾ ਹੋਇਆ ਆਪਣੇ ਮੁੰਡੇ ਦੇ ਨਾਲ, ਮੈਂ ਮੇਰੇ ਮਨ ਚ ਕੀ ਜਾਊ, ਉਹ ਆ ਤੇਰੀ ਆਂਟੀ ਆ ਪੁੱਤ, ਤੇਰੀ ਆਂਟੀ ਉਹ ਤਾਂ ਆਂਟੀ ਨੂੰ ਪਤਾ ਹੁੰਦਾ ਵੀ ਇਹ ਆਂਟੀ ਆ ਜਿਹੜੀ ਤੇਰੀ ਛੋਟੀ ਮੰਮੀ ਆ। ਯੂਨੀਵਰਸਿਟੀ ਇਕੱਠੇ ਪੜ੍ਹਦੇ ਹੁੰਦੇ ਸੀ, ਪੜ੍ਹਦੇ ਇਕੱਠੇ ਸੀ। So now like boys, right? The girls say one thing. They said the boys ਜਦੋਂ ਸਾਡੇ ਇੰਟਰਵਿਊ ਜਦੋਂ ਹੁੰਦੀ ਹੈ, ਜੋ ਪਹਿਲੀ ਵਾਰੀ ਮੁੰਡਾ ਕੁੜੀ ਮਿਲਦੇ ਆ ਤਾਂ ਉਹਨਾਂ ਨੂੰ ਕਹਿੰਦੇ ਜਾ ਕੇ ਤੁਸੀਂ ਕਮਰੇ 'ਚ ਕਰ ਲਓ। They say that boys lie through their teeth. ਕਿ ਮੁੰਡੇ ਝੂਠ ਬਹੁਤ ਬੋਲਦੇ ਆ, ਜੈਸੇ ਆਪਣੇ ਬਾਰੇ ਝੂਠ ਬਹੁਤ ਬੋਲਦੇ ਕਿ ਮੈਂ ਤਾਂ ਇਦਾਂ ਦਾ ਜੀ ਇਦਾਂ ਦਾ, ਸਿਰਫ ਵਿਆਹ ਕਰਨ ਲਈ ਤਾਂ ਬਾਅਦ 'ਚ ਪਤਾ ਲੱਗਦਾ ਨਹੀਂ is like that. Is that true? Do boys lie a lot about themselves? It's true and it's not true. ਕੁੜੀਆਂ ਹਮੇਸ਼ਾ ਸੱਚ ਥੋੜਾ ਦੱਸਦੀਆਂ ਆ। ਗੱਲ ਤਾਂ ਦੋਨੇ ਪਾਸੇ ਲੱਗਦੀ ਇਹ, ਕੁੜੀਆਂ ਵੀ ਝੂਠ ਬੋਲਦੀਆਂ ਆ ਤੇ ਮੁੰਡੇ ਵੀ ਝੂਠ। ਉਹ ਤਾਂ ਏਦਾਂ ਜੇ ਹੁਣ ਮੁੰਡਾ ਸੱਚ ਬੋਲੂਗਾ, ਕੁੜੀ ਵੀ ਸੱਚ ਬੋਲੂਗੀ, ਫਿਰ ਤਾਂ ਉਹਨਾਂ ਦੀ ਪੁੱਗਣੀ ਹੈ ਹਨਾ ਕਹਾ in the long run. ਜੇ ਮੁੰਡਾ ਝੂਠ ਬੋਲੂਗਾ ਤੇ ਕੁੜੀ ਝੂਠ ਬੋਲੇ ਤਾਂ ਬਾਅਦ ਚ ਪਤਾ ਲੱਗਾ, ਫਿਰ ਤਾਂ ਪੰਗੇ ਪੈਣੇ ਹੀ ਆ। ਤੇ ਏਦਾਂ ਵਧੀਆ ਵੀ ਤੁਸੀਂ ਪਹਿਲਾਂ ਹੀ ਸੱਚ ਦੱਸੋ, ਤੁਸੀਂ ਕੀ ਚਾਹੁੰਦੇ, what you want out your relationship or your marriage, ਵੀ ਤੁਸੀਂ ਕਿੱਦਾਂ ਚਾਹੁੰਦੇ ਆ, ਤੁਹਾਡੇ ਮਾਪੇ ਕੀ ਚਾਹੁੰਦੇ ਆ, and that's it. Do you think ਅੱਜ ਕੱਲ ਦੇ ਜਿਹੜੇ ਮੁੰਡੇ ਆ ਉਹ ਇਸ ਚੀਜ਼ ਨੂੰ ਨਜ਼ਰ ਰੱਖਦੇ that I don't want to marry a wife ਜਿਹੜੀ ਮੇਰੇ ਤੋਂ ਜ਼ਿਆਦਾ ਪੈਸੇ ਕਮਾਉਂਦੀ ਹੋਵੇ? No. Do you think that's important? No, I don't think it is. You don't think that's important? No. You wouldn't be put off if your wife earned more money than you? No. Or she was like, say, a judge somewhere or a barrister or a lawyer? ਅੱਜ ਕੱਲ ਦਾ ਟਾਈਮ ਉਹ ਆ ਗਿਆ, if she's a judge or a barrister and I'm not a judge or a barrister, ਸਾਡਾ ਵਿਆਹ ਨਹੀਂ ਹੋਣਾ, because people nowadays are so well educated. ਮੈਂ ਹੁਣ ਆਪਣੇ ਬਰਾਬਰ ਦੀ ਕੁੜੀ ਲੱਭੂ ਜੇ ਮੈਂ ਲੱਭਣੀ ਆ, what level I am. So but you're saying you wouldn't marry someone who's more educated than you? I would, but ਉਹ ਤੇ ਜੇ ਤੁਹਾਡੀ ਪੌਂਕਦੀ ਹੈ then you would. Yeah. It depends on the circumstances. Yeah, you can't generalize everyone and every guy. Boys have that sense of pride, and they feel it, they think, right, I'm the breadwinner. So the Punjabi culture is बहुत ज़्यादा है. The man is supposed to look after the woman. We're very backward, almost caveman sort of times. Yeah, that I should be earning, she should be staying at home looking after the kids.
Yeah. Right, but do you reckon that's going to change in the future, or do you I reckon think it's changing? It is changing. It has already started to change. But I don't know anyone who stays at home look after the kids. Do you? Any boys? Not personally. No? Change ਕੀ ਹੋਇਆ ਸਵਾ ਹੋਇਆ ਫਿਰ change? ਉਹ ਤਾਂ ਗੱਲ ਹੈ, ਉਹ ਜਿਹੜੇ ਸਾਰੇ ਉਹ ਮੇਰੇ ਸਾਲੇ ਵਿਆਹ ਦੇ ਹੋਏ ਨੇ ਉਹ ਤਾਂ ਗਾਹਾਂ ਦੇਖੂਗੇ ਕੀ ਬਣਦਾ ਆ। Yeah. But the thing is, at the end of the day, ਅੱਜ ਕੱਲ੍ਹ ਇੰਨਾ ਜ਼ਿਆਦਾ ਹੋ ਗਿਆ ਵੀ ਕਈ ਮੁੰਡੇ ਹੈਗੇ ਤਾਂ ਜਿਹੜੇ ਮਾਪੇ ਦੀ ਸੁਣਦੇ ਨਹੀਂ। ਉਹ Personally, I'd love to stay at home and put the nappies on the kids and watch ZTV. I watch a few films and all that. Exactly, ਉਹ ਕੁੜੀ ਦੀ ਸੁਣਦੇ ਆ। But at the end of the day, it just comes down to the fact that ਉਹ ਪੁਰਾਣਾ ਜ਼ਮਾਨਾ ਗਿਆ ਹੁਣ। ਉਹ ਇੰਡੀਆ ਵਾਲਾ ਉਹ ਨਹੀਂ। Them times are gone. It's gone. I think to expect your wife to sit at home, make chapatis and just become a machine to have children. I think it's not going to happen. It doesn't happen anymore. It doesn't happen anymore. ਉੱਥੇ ਮਾਪੇ ਨੂੰ ਸੋਚਣਾ ਚਾਹੀਦਾ ਹੈ ਹਾਂਜੀ ਵੀ ਕਿਹੜੇ ਸਮੇਂ 'ਚ ਅਸੀਂ ਰਹਿੰਦੇ ਆ ਤੇ ਆਲੇ ਦੁਆਲੇ ਸਾਡੇ ਕੀ ਹੋ ਰਿਹਾ ਆ ਵੀ ਹਾਊ ਕੈਨ ਵੀ ਬੈਸਟ ਅਡੈਪਟ ਟੂ ਇਟ। ਵੈਸੇ ਸਭ ਤੋਂ ਵਧੀਆ ਚੁੱਕੀ ਸਾਡੀ ਪੰਜਾਬ ਦੀ ਕੁੜੀਆਂ ਜਿਹੜੀਆਂ the Punjabi girls here are very ambitious nowadays. ਅੱਜ ਕੱਲ੍ਹ ਉਹਨਾਂ ਦੇ ਤਮੰਨਾ ਬਹੁਤ ਹੁੰਦੇ ਆ ਕਿ ਅਸੀਂ ਆਹ ਕਰੀਏ, very career minded, a lot of them are, you know, and it seems we always say it. I never thought I'd hear myself say it. Yeah, but always say it, oh yeah, the old school were best. You know, you used to hear it from the parents. Sadde jamane ko sor se. Even I'm saying it. And my jamana still around. I'm going, sadde jamane ko sor se. You know, and I saw my wife twice before I got married. Yeah, so I saw her twice. One was in Pizza Hut in a crowded place. Yeah, so the fact is that them times are now gone, haven't they? They're gone. Yeah, and why is it that, do you think the boys still haven't got the message of that, or do you think they think, right, we've always got an option of getting married in India, and do you think, that makes them a little bit more think, right, we can get away with a bit more or not, and make them a little less flexible? I think the guys think it's easier for them to get married, and the girls always think it's harder for a girl to get married. Because ਮੁੰਡੇ ਤਾਂ ਸੋਚਦੇ ਵੀ ਚੱਲ ਨਾ ਗੱਲ ਬਣੀ ਤਾਂ ਇੰਡੀਆ ਤਾਂ ਹੈਗਾ ਹੀ ਆ ਜੇ, and the guys think ਵੀ ਹਾਂਜੀ ਵੀ ਮਾਪੇ ਹੈਗੇ ਆਪੇ ਕੁੜੀ ਲੱਭ ਲਓਗੇ ਸਾਡੇ ਲਈ। That's how it's changed. ਕੁੜੀਆਂ ਲਈ ਏਦਾਂ ਆ, ਕੁੜੀਆਂ ਜ਼ਿਆਦਾ ਸੋਚਦੀਆਂ ਹੁੰਦੀਆਂ ਕਿ ਯਾਰ ਹਾਂਜੀ ਵੀ ਅਸੀਂ ਵਿਆਹ ਕਰਾਉਣਾ ਕਿੱਥੇ ਕਰਾਉਣਾ ਅਸੀਂ ਆਪ ਮੁੰਡਾ ਲੱਭੀਏ, ਮਾਪੇ ਨੂੰ ਲੱਭ ਕੇ ਤਾਂ ਸਾਡੀ ਸ਼ਾਇਦ ਨਾ ਬਣੂਗੀ। ਮੁੰਡੇ ਸੋਚਦੇ ਹੁੰਦੇ ਵੀ ਚਲੋ ਜੀ ਜਦੋਂ ਹੋ ਗਿਆ, ਜਦੋਂ ਟਾਈਮ ਆਇਆ ਮੰਮੀ ਨੇ ਆਪੇ ਕਹਿ ਦੇਣਾ ਪੁੱਤ ਤੂੰ ਵਿਆਹ ਕਰਾ ਲਾ ਹੁਣ, ਤੇ ਪਤਾ ਹੀ ਉਦੋਂ ਲੱਗਣਾ ਜਦੋਂ ਮੰਮੀ ਦੇ ਪਿੱਛੇ ਕੁੜੀ ਖੜੀ ਹੋਈ ਹਾਂਜੀ ਤੇਰਾ ਵਿਆਹ ਇਹਦੇ ਨਾਲ ਹੋਣਾ ਆ। ਉਹ ਫਿਰ ਉਦੋਂ ਗੱਲ ਬਣਦੀ ਆ ਵੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੇਰੇ ਲਈ ਕੀ ਠੀਕ ਆ। The thing is you need to pick up these things when you're younger. Our generation ਅੱਗੇ ਹੁੰਦਾ ਸੀਗਾ ਪੁਰਾਣੇ ਜ਼ਮਾਨਿਆਂ ਦੇ ਵਿੱਚ ਹਾਂਜੀ ਵੀ ਜਾ ਕੇ ਧਾਰਾ ਚੋਲੀਆਂ ਹੋਰ ਕੀ ਕਰਨਾ ਉਹਨਾਂ ਨੇ, ਤੂੰ ਆ ਗਿਆ ਪੱਠੇ ਪੁੱਠੇ ਪਾਤੇ ਤੇ ਦੂਜੇ ਦਿਨ ਹਾਂਜੀ ਵੀ ਪੁੱਤ ਤੇਰਾ ਵਿਆਹ ਕਰਾਉਣਾ ਤੈਨੂੰ ਪਰਸ ਕੁੜੀ ਦੇ ਖਾਲਣੀ ਆ ਚੌਥ ਨੂੰ ਤੇਰਾ ਵਿਆਹ ਬਸ। ਉਹ ਤਾਂ ਉਹਦੇ ਨਾ ਕਹੀਂ ਜਿੱਦਾਂ ਵੀ ਮਰਜ਼ੀ ਹੋਏ ਤੇ ਧੌਣ ਹਲਾਈ ਤਾਂ ਦੇਖ ਲਈ ਤੇ ਮੁੜ ਕੇ ਨਾ ਇੱਥੇ ਆਈ ਜੀ ਨਾ ਸਹੀ ਗੱਲ ਆ ਤੈਨੂੰ ਹੋਰ ਕਿਤੇ ਜਾਣ ਜੋਗੇ ਛੱਡਣਾ ਨਹੀਂ। And now it's just like we're getting younger and we're getting more educated on ਸਾਨੂੰ ਪਤਾ ਆ ਵੀ ਸਾਨੂੰ ਕਿੱਦਾਂ ਦੀ ਕੁੜੀ ਚਾਹੀਦੀ ਹੈ, ਅਸੀਂ ਕੀ ਜ਼ਿੰਦਗੀ ਤੋਂ ਚਾਹੁੰਦੇ ਹਾਂ, ਅਸੀਂ ਉੱਦਾਂ ਦਾ ਸਾਥੀ ਲੱਭਣਾ ਹੈ। ਉਹਦੇ ਨਾਲ ਮਾਪੇ ਨੂੰ ਵੀ ਸੋਚਣਾ ਚਾਹੀਦਾ ਆ ਵੀ ਅਸੀਂ ਆਪਣੇ ਨਿਆਣੇ ਦੀ ਖੁਸ਼ੀ ਦੇਖਣੀ ਹੈ। ਪ੍ਰੈਸ਼ਰ ਨਹੀਂ ਕਰਨਾ ਚਾਹੀਦਾ ਕਿਸੇ ਬੱਚੇ ਨੂੰ ਨਾ, but does a lot of it go on still? A lot of it does. ਪ੍ਰੈਸ਼ਰਿੰਗ ਹੁੰਦੀ ਹੈ ਮਾਪੇ ਨਾਲ। ਤੇ what do you think ਕਿ ਮੁੰਡਾ ਥੋੜਾ ਮਜਬੂਰ ਫੀਲ ਕਰਦਾ ਕਿ ਮੈਨੂੰ ਸ਼ਾਇਦ ਮੰਮੀ ਡੈਡੀ ਦੀ ਗੱਲ ਮੰਨਣੀ ਚਾਹੀਦੀ ਹੈ, ਇਹਨਾਂ ਨੇ ਮੈਨੂੰ ਸਾਰੀ ਉਮਰ ਪਾਲਿਆ। ਪਰ ਉਹੀ ਗੱਲ ਹੈ ਮੁੰਡਾ ਮਜਬੂਰ ਹਮੇਸ਼ਾ ਸਮਝਦਾ ਹੈ ਮੈਨੂੰ ਮਾਪੇ ਦੀ ਮੰਨਣੀ ਪੈਣੀ ਆ, ਪਰ ਕੁੜੀ ਨੇ ਵੀ ਔਖਾ ਹੁੰਦਾ ਆ। It's not easy for her. Lot of pressure, ਹੈ ਨਾ? It is. Lot of pressure. It is. That's where I think the girls and guys have compromised. But ਜਿਹੜੇ ਕਈ ਮਾਪੇ ਆ they don't compromise between themselves. They still haven't. They haven't. They need. Some dads think he's not good enough for my daughter. Some mums think she's not good enough for my son. Even though ਆਪਸ ਵਿੱਚ ਉਹ ਹੈਪੀ ਹੁੰਦੇ ਆ ਮੁੰਡਾ ਕੁੜੀ, ਕਈ ਮੰਮੀਆਂ ਕਹੋਗੇ ਇਹ ਮੇਰੇ ਮੁੰਡੇ ਦੇ ਲਾਇਕ ਨਹੀਂ, ਕਈ ਡੈਡੀ ਕਹੋਗੇ ਇਹ ਮੇਰੇ ਕੁੜੀ ਦੇ ਲਾਇਕ ਨਹੀਂ, ਜੇ ਉਹਨਾਂ ਨੂੰ ਬਸੇਬਾ ਹੀ ਨਹੀਂ ਕਰਨ ਦਿੰਦੇ ਵਿਚਾਰਿਆਂ ਨੂੰ। ਜਿਹੜੇ ਕਰਦਾ ਇਹ ਥੋੜ੍ਹਾ ਸਾਨੂੰ ਐਜ਼ ਅ ਕਮਿਊਨਿਟੀ ਸੋਚਣਾ ਚਾਹੀਦਾ ਇਸ ਚੀਜ਼, ਕਿਸੇ ਤੇ ਪ੍ਰੈਸ਼ਰ ਨਹੀਂ ਪਾਉਣੀ ਚਾਹੀਦੀ। ਇਹ ਜੋ ਅੱਜ ਕੱਲ੍ਹ ਚਲੋ ਵਿਆਹ ਹੋ ਰਹੇ ਆ ਲਵ ਮੈਰਿਜ, ਕੋਈ ਇਟਸ ਨੋਟ ਅ ਬੈਡ ਥਿੰਗ। ਜੇ ਤੁਹਾਡਾ ਲੜਕਾ ਲੜਕੀ ਘਰ ਵਸਾਉਣਾ ਚਾਹੁੰਦੇ ਆ ਤੇ ਇਹ ਤਾਂ ਅੱਜ ਕੱਲ੍ਹ ਸਮਾਂ ਗੁੱਡ ਨਿਊਜ਼ ਹੈ ਕਿ ਉੱਦਾਂ ਤਾਂ ਮਿਲਦੇ ਨਹੀਂ, ਤੇ ਅਸੀਂ ਤਾਂ ਲੱਭ ਕੇ ਦੇਣੇ ਨਹੀਂ। ਅਸੀਂ ਪਤਾ ਕਈ ਤਾਂ ਹਮ ਵੀ ਹੁੰਦੇ ਦੇਖ ਕੇ ਤੇ ਬਾਅਦ ਚ ਕਹਿੰਦੇ ਚੱਲ ਕੁੜੀਏ ਤੂੰ ਆਪ ਹੀ ਜਾਣ, ਤੂੰ ਜਾਣੇ ਤੇਰਾ ਕੰਮ ਜਾਣੇ, ਮੁੰਡਿਆ ਤੂੰ ਜਾਣੇ ਤੇਰਾ ਕੰਮ ਜਾਣੇ। ਮੁੰਡੇ ਨੂੰ ਤਾਂ ਕਹਿ ਦੂਗੇ ਚੱਲ ਤੈਨੂੰ ਇੰਡੀਆ ਤੋਂ ਲੈ ਆਉਂਦੇ ਆ, ਉਹ ਮੁੰਡੇ ਦਾ ਚਿੱਤ ਲੱਗਦਾ ਨਹੀਂ, he has communication problems, you know, and there's loads of problems. ਘਰ ਵਸਣਾ ਫਿਰ ਔਖਾ ਹੋ ਜਾਂਦਾ। ਪਹਿਲਾਂ ਤਾਂ ਉਹਨੂੰ ਸਿਖਾਲਦਾ ਹੀ ਰਹਿੰਦਾ 2 ਸਾਲ ਕਿਤੇ, ਕਈ ਕੁੜੀਆਂ ਦੇਸੀ ਹੁੰਦੀਆਂ they don't pick up the things. ਜਾਨੂੰ ਸਿੱਖਦਾ ਹੈ ਜਾਨੂੰ ਕੁੜੀ ਅੱਕ ਜਾਂਦੀ ਸਿਖਾਉਂਦੀ। ਵਿਆਹ ਇਦਾਂ then you have problems again. ਠੀਕ ਹੈ। ਤੇ ਹਰਦੀਪ ਥੈਂਕ ਯੂ ਫॉर ਕਮਿੰਗ ਔਨ। ਕਿ ਪਹਿਲੇ ਤੇ ਇਹ ਗੱਲ ਤੈਨੂੰ ਵਧਾਈਆਂ ਦਈਏ ਕਿ ਤੇਰੇ ਚ ਹਿੰਮਤ ਆਈ ਕਿ ਆਉਣਾ, ਬਾਕੀ ਸਾਰੇ ਅੱਜ ਡਰੇ ਗਏ ਤੇ ਉਹ ਵਿਚਾਰੇ ਹਲੇ ਪੁੱਛ ਕੇ ਆ ਕਿ ਅਸੀਂ ਆਪਣੀ ਮੰਮੀ ਨੂੰ ਕਹਿ ਸਕਦੇ। ਵੈਰੀ ਗੁੱਡ। ਤੇ ਤੇਰੀ ਪੰਜਾਬੀ ਸੁਣ ਕੇ ਮੈਂ ਬਹੁਤ ਖੁਸ਼ ਹਾਂ।
wouldn't believe ਕਿ ਤੂੰ ਇੱਥੇ ਦਾ ਜੰਪ ਵਾਲਾ ਹੈਗਾ but it's good ਇੱਕ ਹੋਰ ਸਵਾਲ ਆ ਰਿਹਾ ਕਿ ਹੋਰ ਗੱਲਾਂ ਦੀ ਗੱਲਾਂ ਵਿਆਹ ਦੀ ਛੱਡੋ ਮੁੰਡੇ ਨੂੰ ਦੱਸ ਕਿ ਮੁੰਡੇ ਨੂੰ ਪੁੱਛ ਕੇ ਟੀ-ਸ਼ਰਟ ਕਿੱਥੋਂ ਲੈ ਕੇ ਆਇਆ ਆਪਣੀ ਜੱਟ ਡੈਨੀਅਲਸ ਵਾਲੀ ਇਹ ਤਾਂ ਟੀ-ਸ਼ਰਟ ਆਪਣੇ ਘਰ ਦਾ ਹੀ ਬੰਦਾ Mr. Bassi probably watching got it from a website called desirags.co.uk Desi Rags DESIRAGS.co.uk ਤਾਂ ਤੁਸੀਂ ਵੀ ਆ ਟੀ-ਸ਼ਰਟਾਂ ਪਾਓ ਤੇ ਮਗਾਓ ਤਾਂ ਪਾਓ and it's for males females and everything and what I'd like to say is Hardeep I wish you well in the future thank you right and ਰੱਬ ਕਰੇ ਕਿ ਤੇਰਾ ਵਧੀਆ ਵਿਆਹ ਹੋਵੇ ਤੇ ਤੂੰ ਹੈਪੀ ਰਵੇਂ ਤੇ ਮੰਮੀ ਵੀ ਖੁਸ਼ ਰਹੇ ਤੇਰੀ ਬੋਟੀ ਵੀ ਖੁਸ਼ ਰਹੇ ਤੇ ਸਾਰੇ ਖੁਸ਼ ਰਹਿਣ ਤੇ ਇਹਦੇ ਵਿੱਚ ਇਹੀ ਮੈਂ ਤੇਰਾ ਕਹਿੰਦਾ ਥੈਂਕ ਯੂ ਫਿਰ ਵੀ ਕਦੇ ਕਿਤੇ ਹੋਰ ਟੌਪਿਕ ਤੇ ਆਈ and let us know how you're getting on ਤੇ ਸਾਊਥਹੈਂਪਟਨ ਤੋਂ ਆਇਆ ਤੇ ਥੈਂਕ ਯੂ ਵੈਰੀ ਮਚ ਪਹਿਲਾਂ ਤਾਂ ਮੈਨੂੰ ਲੱਗਦਾ 50-60 ਦਾ ਤਾਂ ਤੇਲ ਹੀ ਲੁਕੇ ਆਇਆ ਤੇ ਦੇਖੋ ਤੇ ਇਹਦੇ ਚ ਨਾਲ ਸੀ ਇਹਨੂੰ ਕੁਝ ਦੇਣਾ ਆ ਦਾ ਇਹਨੂੰ ਕੁਝ ਮਿਲਣਾ ਆ ਸਿਰਫ ਤੁਹਾਡੀ ਐਂਟਰਟੇਨਮੈਂਟ ਲਈ ਮੈਂ ਸਾਰਿਆਂ ਨੂੰ ਇਹੀ ਮੈਸੇਜ ਦਿੰਦਾ ਆ ਕਿ ਤੁਸੀਂ ਆਪਣੇ ਪਹਿਲਾਂ ਬੱਚੇ ਨੂੰ ਜਦੋਂ ਵਿਆਹਣ ਦੀ ਗੱਲ ਕਰਦੇ ਆ ਉਹਨਾਂ ਦੇ ਖਿਆਲ ਜ਼ਰੂਰ ਪੁੱਛ ਲਿਓ ਕਿ ਉਹ ਕੀ ਕਹਿੰਦੇ ਆ ਕੀ ਨਹੀਂ ਸਮੇਂ ਬਹੁਤ ਬਦਲ ਚੁੱਕੇ ਆ ਜੋ ਸਾਡੇ ਜ਼ਮਾਨੇ 'ਚ ਤੁਹਾਡੇ ਜ਼ਮਾਨੇ 'ਚ ਸਮੇਂ ਸੀਗੇ ਉਹ ਨਹੀਂ ਸੀ 3-4 ਸਾਲਾਂ 'ਚ ਹੀ ਸਮੇਂ ਬਦਲ ਰਹੇ ਆ ਕੋਈ ਪ੍ਰੈਸ਼ਰ ਪਾਉਣ ਦੀ ਲੋੜ ਨਹੀਂ ਆਪਣੇ ਬੱਚਿਆਂ ਤੇ ਹਾਂ ਜ਼ਰੂਰ ਇਹਨਾਂ ਨੂੰ ਬੈਠ ਕੇ ਜੋ ਸਮਝਾਉਣਾ ਹੈ ਕਿ ਕਾਕੇ ਇੰਨੇ ਖੁੱਲ੍ਹ ਵੀ ਨਾ ਕਰੋ ਕਿ ਬਾਅਦ ਸਾਨੂੰ ਅੱਖਾਂ ਝੁਕਾਉਣੀਆਂ ਪੈਣ and the kids out there be a bit more considerate to your parents and try and understand if girls understand it's not easy for the boys it's not all easy and boys understand it's not all easy for the girls right? And if you want to get on with each other then you have to compromise a little bit have to yeah and all I can say now is मैं ਤੁਹਾਨੂੰ ਮਿਲੂੰਗਾ Friday the Amber radio launch party ਜਿਹੜੀ ਆ will have a show next Monday or the Monday after we're doing Grey's Inn Miller as well we're showing as well ਤੇ ਸਾਰਿਆਂ ਨੂੰ ਮੇਰੇ ਵੱਲੋਂ ਤੇ ਹਰਦੀਪ ਵੱਲੋਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ